पिंड टिब्बी कलां तों असीं 12 पशु लैके आए हाँ। इन्हां दी कुल गिणती 25-26 हैगी सी जिहड़े कि असीं ट्रैक्टर ट्रालियां ते लैके आए हाँ। जदों भी सियाल आउंदा लोकी घरां तों रस्से ला दिंदे आ, उह आ के साडी सिरदर्दी बन जांदे आ। रात नूं जिहड़े कणक दे खेत विच पैंदे ने बिलकुल ऐ फनाह कर दिंदे ने। कोई इहनां नाल साडे पिंड दा पट्ठा नहीं छड्डिया, कोई कणक दा खेत नहीं छड्डिया। रजिस्ट्रेशन नंबर होवे पशु दा, पता लग जाए रजिस्टर दे विच चढ़ा होवे भी आ पशु फलाने घर दा है। सानू कोई किसी ने साडी गल नहीं सुनी, इस करके सानू मजबूरन डीसी दफ्तर के सामने ये गवां नू आवारा डंगरां नू लाउणा पिया। आवारा पशुओं के कारण पंजाब दे विच इन्निया क एक्सीडेंट इन्निया क मौतां हुंदियां ने, दसो उन्हां दा जिम्मेवार कौन है? ਸੜਕਾਂ ਤੇ ਘੁੰਮਦੇ ਵਾਰਾ ਪਸ਼ੂਆਂ ਕਾਰਨ ਕਈ ਵਾਰ ਵੱਡੇ ਹਾਸੇ ਵਾਪਰ ਜਾਂਦੇ ਨੇ। ਲੋਕਾਂ ਵੱਲੋਂ ਪ੍ਰਸ਼ਾਸਨ ਕੋਲ ਵਾਰਾ ਪਸ਼ੂਆਂ ਦੀ ਸਮੱਸਿਆ ਤੋਂ ਛੁਟਕਾਰਾ ਦਿਵਾਉਣ ਦੀ ਅਪੀਲ ਵੀ ਕੀਤੀ ਜਾਂਦੀ ਹੈ। ਹੁਣ ਇਸ ਸਮੱਸਿਆ ਦਾ ਹੱਲ ਨਾ ਨਿਕਲਦਾ ਦੇਖ ਕੇ ਕਿਸਾਨਾਂ ਵੱਲੋਂ ਫਿਰੋਜ਼ਪੁਰ ਦੇ ਡੀਸੀ ਦਫ਼ਤਰ ਦੇ ਬਾਹਰ ਵਾਰਾ ਪਸ਼ੂਆਂ ਨੂੰ ਛੱਡ ਦਿੱਤਾ ਗਿਆ। ਆਪਣੇ ਇਸ ਵਿਰੋਧ ਬਾਰੇ ਕਿਸਾਨਾਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਟਿੱਬੀ ਕਲਾਂ ਵਿੱਚ ਵਾਰਾ ਪਸ਼ੂਆਂ ਕਾਰਨ ਕਿਸਾਨ ਕਾਫ਼ੀ ਪਰੇਸ਼ਾਨ ਸੀ, ਕਿਉਂਕਿ ਪਸ਼ੂਆਂ ਵੱਲੋਂ ਕਿਸਾਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਕੀਤਾ ਜਾਂਦਾ ਸੀ। ਉਹਨਾਂ ਕਿਹਾ ਕਿ ਆਪਣੀ ਇਸ ਸਮੱਸਿਆ ਸੰਬੰਧੀ ਕਿਸਾਨਾਂ ਵੱਲੋਂ ਡੀਸੀ ਸਾਹਿਬ ਨੂੰ ਕਈ ਵਾਰ ਮੰਗ ਪੱਤਰ ਦਿੱਤਾ ਗਿਆ, ਪਰ ਉਹਨਾਂ ਦੀ ਇਸ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ, ਜਿਸ ਕਾਰਨ ਕਰੀਬ 25 ਵਾਰਾ ਪਸ਼ੂਆਂ ਨੂੰ ਡੀਸੀ ਦਫ਼ਤਰ ਦੇ ਬਾਹਰ ਛੱਡ ਦਿੱਤਾ ਗਿਆ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੇ ਇਸ ਵਿਰੋਧ ਤੋਂ ਬਾਅਦ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਇਹ ਪਸ਼ੂ ਫਰੀਦਕੋਟ ਗਊਸ਼ਾਲਾ ਵਿੱਚ ਛੱਡਣ ਲਈ ਕਹਿ ਦਿੱਤਾ ਗਿਆ, ਪਰ ਉਸ ਸੰਬੰਧੀ ਕੋਈ ਵੀ ਲਿਖਤੀ ਵਿੱਚ ਨਹੀਂ ਦਿੱਤਾ ਗਿਆ। ਕੀ ਆਉਂਦੇ ਹੈਗੇ ਤੇ ਇੱਥੇ ਛੱਡਿਆ? ਇਹ ਜੀ ਮੰਦੋੜ ਦੇ ਲਾਗਿਓ ਪਿੰਡ ਟਿੱਬੀ ਕਲਾਂ ਤੋਂ ਅਸੀਂ 12 ਪਸ਼ੂ ਲੈ ਕੇ ਆਏ ਹਾਂ। ਇਹਨਾਂ ਦੀ ਕੁੱਲ ਗਿਣਤੀ 25-26 ਹੈਗੀ ਸੀ ਜਿਹੜੇ ਕਿ ਅਸੀਂ ਟਰੈਕਟਰ ਟਰਾਲੀਆਂ 'ਤੇ ਲੈ ਕੇ ਆਏ ਹਾਂ। ਕਿੱਥੇ ਛੱਡੇ ਹੈਗੇ ਆ? ਅਸੀਂ ਡੀਸੀ ਸਾਹਿਬ ਨੂੰ, ਜਿੰਨੇ ਵੀ ਇਹਨਾਂ ਡੀਸੀ ਸਾਹਿਬ ਤੋਂ ਪਹਿਲਾਂ ਵੀ ਜਿਹੜੇ ਡੀਸੀ ਸਾਹਿਬ ਸੀ, ਅਸੀਂ ਹਰ ਇੱਕ ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦੇ ਰਹੇ ਹਾਂ ਜੀ ਵੀ ਜਿਹੜੇ ਆਵਾਰਾ ਡੰਗਰ ਆ ਇਹਨਾਂ 'ਤੇ ਕੰਟਰੋਲ ਕਰੋ, ਇਹਨਾਂ ਦਾ ਕੋਈ ਸਿਹਤ ਸੰਭਾਲ ਕਰੋ। ਤਾਂ ਅਸੀਂ ਬਹੁਤ ਤੰਗ ਹਾਂ, ਜਦੋਂ ਵੀ ਸਿਆਲ ਆਉਂਦਾ ਲੋਕ ਘਰਾਂ ਤੋਂ ਰੱਸੇ ਲਾਹ ਦਿੰਦੇ ਆ, ਉਹ ਆ ਕੇ ਸਾਡੀ ਸਿਰਦਰਦੀ ਬਣ ਜਾਂਦੇ ਆ। ਇਹ ਵੇਖੋ ਤੁਸੀਂ ਇਹ ਹਿਸਾਬ ਲਾ ਲਓ ਵੀ ਇੱਕ ਪਿੰਡ ਦੇ ਵਿੱਚ 25-26 ਡੰਗਰ ਨੇ ਜਿਹੜੇ ਵਾਰਾ, ਰਾਤ ਨੂੰ ਜਿਹੜੇ ਕਣਕ ਦੇ ਖੇਤ ਵਿੱਚ ਪੈਂਦੇ ਨੇ ਬਿਲਕੁਲ ਐਂ ਫਨਾਹ ਕਰ ਦਿੰਦੇ ਨੇ। ਕੋਈ ਇਹਨਾਂ ਨੇ ਸਾਡੇ ਪਿੰਡ ਦਾ ਪੱਠਾ ਨਹੀਂ ਛੱਡਿਆ, ਕੋਈ ਕਣਕ ਦਾ ਖੇਤ ਨਹੀਂ ਛੱਡਿਆ, ਕੋਈ ਹੋਰ ਵੀ ਜਿਹੜੇ ਮਟਰ ਬੂਟਰ ਬੀਜੇ ਆ ਲੋਕ ਕਿਸਾਨਾਂ ਨੇ, ਉਹ ਸਾਰਿਆਂ ਨੂੰ ਹੀ ਖਰਾਬ ਕਰੀ ਜਾਂਦੇ ਆ। ਬਾਬਾ ਜੀ, ਇਹ ਜਿਹੜੇ ਪਸ਼ੂ ਨੇ, ਇਹ ਜਿਹੜੇ ਦੁੱਧ ਚੋਂਦੇ ਪਸ਼ੂ ਹੈਗੇ ਜਿਹੜੇ ਦੇਣਾ ਬੰਦ ਕਰ ਜਾਂਦੇ, ਇਹ ਉਹ ਪਸ਼ੂ ਹੈਗੇ ਕਿਹੜੇ? ਬੇਸਹਾਰਾ ਜਿਹੜੇ ਵਾਰਾ ਪਸ਼ੂ ਹੈਗੇ ਨੇ ਜਿਹੜੇ ਲੋਕ ਛੱਡ ਦਿੰਦੇ ਆ? ਇਹ ਜੀ ਜਦੋਂ ਦੁੱਧ ਚੋਈ ਜਾਂਦੇ ਨੇ ਜਦੋਂ ਦੁੱਧ ਦੇਣਾ ਪਸ਼ੂ ਬੰਦ ਕਰ ਦਿੰਦਾ ਆ, ਇਹ ਖਾਸ ਕਰਕੇ ਜਿਹੜਾ ਗੋਕਾ ਕਿਸਮ ਦਾ ਪਸ਼ੂ ਆ ਜਿਹਨੂੰ ਆਪਾਂ ਗਊ ਕਹਿ ਦਿੰਦੇ ਹਾਂ, ਇਹ ਪਤਾ ਨਹੀਂ ਕਿਹੜੀ ਇਹਨਾਂ ਦੇ ਵਿੱਚ ਹੈਗੀ ਹੈ, ਇਹ ਜਦੋਂ ਹੀਟ 'ਤੇ ਆਉਂਦੀਆਂ ਨੇ ਉਦੋਂ ਖਲੋਂਦੀਆਂ ਨੇ ਗਈਆਂ ਇਹ। ਤਾਂ ਫਿਰ ਉਹਨਾਂ ਨੂੰ ਸੰਭਾਲਣੀਆਂ ਵੀ ਚਾਹੀਦੀਆਂ ਹੈਗੀਆਂ ਕਿ ਨਹੀਂ ਸੰਭਾਲਣੀਆਂ ਚਾਹੀਦੀਆਂ ਹੈਗੀਆਂ? ਇਹ ਜੀ ਮੈਂ ਬੇਨਤੀ ਸਰਕਾਰ ਨੂੰ ਇਹ ਕਰਦਾ ਹਾਂ ਕਿ ਇਹਨਾਂ ਦੀ ਕੋਈ ਰਜਿਸਟ੍ਰੇਸ਼ਨ ਕੀਤੀ ਜਾਵੇ ਹਰ ਘਰ ਦੇ ਵਿੱਚ, ਜਿਵੇਂ ਕਿ ਵੋਟਾਂ ਬਣਦੀਆਂ ਨੇ, ਜੇ ਵੋਟਾਂ ਗਿਣਤੀ ਹੋ ਸਕਦੀ ਹੈ ਘਰ 'ਚ 5-3-8 ਨੇ, ਪਸ਼ੂਆਂ ਦੀ ਵੀ ਇਸੇ ਤਰ੍ਹਾਂ ਹੋਣੀ ਚਾਹੀਦੀ ਆ। ਉਹਨਾਂ ਨੂੰ ਨੰਬਰ ਅਲਾਟ ਹੋਣੇ ਚਾਹੀਦੇ ਆ, ਰਜਿਸਟ੍ਰੇਸ਼ਨ ਨੰਬਰ ਹੋਵੇ ਪਸ਼ੂ ਦਾ, ਪਤਾ ਲੱਗ ਜਾਏ ਰਜਿਸਟਰ ਦੇ ਵਿੱਚ ਚੜ੍ਹਾ ਹੋਵੇ ਵੀ ਇਹ ਪਸ਼ੂ ਫਲਾਣੇ ਘਰ ਦਾ ਹੈ। ਇਸ ਕਰਕੇ ਇਹ ਜ਼ਿੰਮੇਵਾਰੀ ਬਣਦੀ ਸਰਕਾਰ ਦੀ। ਤਾਂ ਹੁਣ ਕਿੱਥੇ ਛੱਡੇ ਤੁਸੀਂ? ਅਸੀਂ ਡੀਸੀ ਫਿਰੋਜ਼ਪੁਰ ਦੇ ਦਫ਼ਤਰ ਦੇ ਸਾਹਮਣੇ ਅਸੀਂ ਲਾ ਕੇ ਚੱਲੇ ਹਾਂ। ਸਾਡੇ ਜਿਹੜੇ ਕੁਛ ਮੋਹਤਬਾਰ ਆਗੂ ਸੀ ਭਾਰਤੀ ਕਿਸਾਨ ਯੂਨੀਅਨ ਦੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ, ਇਹਨਾਂ ਨੇ ਜਾ ਕੇ ਡੀਸੀ ਸਾਹਿਬ ਨੂੰ ਮਿਲਣਾ ਚਾਹਿਆ, ਡੀਸੀ ਸਾਹਿਬ ਮਿਲੇ ਨਹੀਂ। ਇਹਨਾਂ ਨੇ ਏਡੀਸੀ ਸਾਹਿਬ ਨੂੰ ਬੇਨਤੀ ਕੀਤੀ ਵੀ ਆ ਜੀ ਅਸੀਂ ਪਸ਼ੂ ਲੈ ਕੇ ਆਏ ਹਾਂ। ਉਹਨਾਂ ਨੇ ਗੋਂਗਲਾਂ ਤੋਂ ਮਿੱਟੀ ਝਾੜਦੇ ਹੋਏ ਆਖਿਆ ਸਾਡੀ ਟੈਲੀਫੋਨ 'ਤੇ ਗਊਸ਼ਾਲਾ ਫਰੀਦਕੋਟ ਨਾਲ ਗੱਲ ਹੋ ਚੁੱਕੀ ਆ, ਜਾ ਕੇ ਫਰੀਦਕੋਟ ਲੈ ਜਾਓ। ਅਸੀਂ ਉਹਨਾਂ ਨੂੰ ਦੁਬਾਰਾ ਬੇਨਤੀ ਕੀਤੀ ਆ ਕਿ ਜੇ ਸਾਨੂੰ ਕੋਈ ਚਿੱਠੀ ਪੱਤਰ ਕੋਈ ਲੈਟਰ ਦਿੱਤਾ ਜਾਵੇ ਤਾਂ ਕਿ ਅਸੀਂ ਉੱਥੇ ਜਾ ਕੇ ਡੰਗਰਾਂ ਨੂੰ ਜਮ੍ਹਾਂ ਕਰਾਈਏ। ਸਾਨੂੰ ਜੇ 2 ਘੰਟੇ ਇੱਥੇ ਡੀਕਦੇ ਰਹੇ ਹਾਂ, ਸਾਨੂੰ ਕੋਈ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ, ਇਸ ਕਰਕੇ ਸਾਨੂੰ ਮਜਬੂਰਨ ਡੀਸੀ ਦਫ਼ਤਰ ਦੇ ਸਾਹਮਣੇ ਇਹ ਗਊਆਂ ਨੂੰ ਆਵਾਰਾ ਡੰਗਰਾਂ ਨੂੰ ਲਾਉਣਾ ਪਿਆ। ਕੀ ਨਾਮ ਹੈ ਤੁਹਾਡਾ? ਦੂਜੀ ਬੇਨਤੀ ਕਿ ਇਹਨਾਂ ਦੇ ਆਵਾਰਾ ਪਸ਼ੂਆਂ ਦੇ ਕਾਰਨ ਪੰਜਾਬ ਦੇ ਵਿੱਚ ਇੰਨੀਆਂ ਕੁ ਐਕਸੀਡੈਂਟ, ਇੰਨੀਆਂ ਕੁ ਮੌਤਾਂ ਹੁੰਦੀਆਂ ਨੇ, ਦੱਸੋ ਉਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਸ ਕਰਕੇ ਵੀਰੋ ਅਸੀਂ ਤਾਂ ਇਹੀ ਬੇਨਤੀਆਂ ਕਰਦੇ ਹਾਂ। ਮੇਰਾ ਨਾਮ ਗੁਰਦਿਆਲ ਸਿੰਘ, ਪਿੰਡ ਟਿੱਬੀ ਕਲਾਂ, ਥਾਣਾ ਮਮਦੋਟ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਜ਼ੋਨ ਦਾ
खजानची हाँ। इस करके असी यही बेनती करते हैं भी गांह वास्ते कंट्रोल किया जाए। ये कल साडे पिंड की समस्या नहीं हैगी, ये तो साडे पिंड छड़ के गए हैं, सारे पिंडा दे विच हालत हुई पई है। धन्यवाद, वाहिगुरु जी का खालसा। अवारा पशुओं नूं काबू करने लई लोकां वल्लों लगातार प्रशासन कोल अपीलां कीतीआं जांदीआं ने। हुण किसानां दे इस विरोध तों बाद प्रशासन अधिकारियों वल्लों अवारा पशुआं ते काबू करने लई की कदम चुके जाणगे, इह तां समय दसेगा। फिरोजपुर तों परमजीत सिखाणा, पंजाबी लोक चैनल।